एक जोड़ा वो दिखा दे उस्ताद मोहतरम तन मोबाइल। मैं एक कहा सी कि एक जोड़ा ऐसा मैं टैडियां दा लाया हाँ जी इन्हां खतरनाकां जो टैडी अच्छा जी अगो फिर प्योर टैडी ठीक ते है मेरे को रात 8-8 बजे तक बह रहे ओवर टाइम वाली टैडी बन गए दिखा दे उस्ताद दहाने ही तानू दिखा दे दिखा दे इधर भाई लो जी राणा साहब ने नवा नाम भी रखता दिल रूपा बाबर कौन है की कहंदा अदनान आजम भाई की हाल ने तुहाडे ठीक ठाक हो तो जी तुहानू हुण मैं शौक करावांगा ते राणा साहब फड़नगे मोबाइल फोन मेरा वैसे भी 100% चार्ज भी हो गया नाल ही पहले अख दा शौक मैं करा देना फिर कुंडे दा इधर लगा लो करो जी करो प्यार चलो बस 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 अंकल को दिखाना है मेरा बेटा उधर जा भैया के पास भैया के पास देखो नीचे क्या है लो जी तो जी निया चमका मैं लिखिया सी चमक ते थोड़ी कमेंट सी क्या गरज गरज लो जी दोस्तों देखो इन्हां दीयां चुन्नियां देख लो इन्हां दे कलर देख लो इन्हां दीयां अखां दे रंग देख लो उस्ताद जी मजा आ गया लो जी ये बड़ा ही इस टाइम क्रीक ते जोड़ा है मादी भी दिखाइए कई पहले लो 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 कबूतर आया थे कुंदे खोलन दा देखन दा भी मजा आएगा बाहर दे तीन परने दे और क्या खूबसूरत परने तिने मोबाइल नहीं हिलाना मैं भी अगे दूर नजदीक कर लो जी देखो ਜਿਹੜੇ ਰਾਤਾਂ ਨੂੰ ਬਹਿ ਰਹੇ ਨੇ ਰਿਜ਼ਲਟ ਔਰ ਪਰਫਾਰਮੈਂਸ ਦੇਖੋ ਕਿਵੇਂ ਪਰਾਂ ਦੀਆਂ ਆਪਸ 'ਚ ਉਹਨਾਂ ਦੀਆਂ ਤਾਸ਼ ਦੀ ਤਰ੍ਹਾਂ ਤਰਤੀਬ ਲੱਗੀ ਹੋਈ ਠੀਕ ਹੈ ਔਰ ਦੁਮ ਦੇਖੋ ਔਰ ਫਿਰ ਸਭ ਤੋਂ ਅਹਿਮ ਗੱਲ ਜਿਹੜੀ ਹੈ ਇਹਦਾ ਸਾਈਜ਼ ਦੇਖੋ ਇਹ ਇੱਥੇ ਮੇਰੇ ਹੱਥ ਕੋਲ ਜਿੱਥੇ ਮੈਨੂੰ ਥੋੜ੍ਹਾ ਜਿਹਾ ਦੂਰ ਕਰ ਦੇਣਾ ਆਹ ਦੇਖੋ ਇੱਕ ਗਿੱਠ ਚਾਰ ਤਿੰਨ ਇੱਕ ਤਿੰਨ ਉਂਗਲਾਂ ਇਹਨਾਂ ਦੀ ਪੂਰੇ ਸਾਈਜ਼ ਵਾਲਾ ਕਬੂਤਰ ਪੂਰੇ ਸਾਈਜ਼ ਦਾ ਟੈਡੀ ਕਬੂਤਰ ਹੈ ਭਾਜੀ ਕਲੋਜ਼ ਕਰੋ ਉੱਤੋਂ ਸਕਰੀਨ ਤੋਂ ਕਰੋ ਔਰ ਕਲਿੱਕ ਕਰੋ ਜ਼ਰਾ ਅਗਰ ਅਨ ਫੋਕਸ ਹੋ ਗਿਆ ਹੋ ਜੀ ਦੂਰ ਕਰੋ ਜ਼ਰਾ ਅੱਛਾ ਪਿਆਰੇ ਉਹ ਇਹਦੇ ਨਾਲ ਮਾਦੀ ਕਿਹੜੀ ਲਾਈ ਉਹਦਾ ਵੀ ਜ਼ਰਾ ਸ਼ੌਕ ਕਰਾਓ ਮਾਦੀ ਖਤਰਨਾਕ ਆਪਣੇ ਫਰਾਂਸੀਏ ਪਾ ਕੇ ਤੇ ਇੱਕ ਇੱਕ ਕਬੂਤਰੀ ਮੇਰੀ ਉੜੀ ਉੱਥੇ 7-8 ਵਜੇ ਤੱਕ ਜੀ ਕਲੋਜ਼ ਕਰੋ ਬਿਲਕੁਲ ਸਲੋ ਸਲੋ ਕਲੋਜ਼ ਕਰੋ ਅੱਛਾ ਬਹੁਤ ਮੈਂ ਦੇਖਿਆ ਹਰ ਕਬੂਤਰ ਦੀ ਅੱਖ 'ਚ ਰਿੰਗ ਜ਼ਰੂਰ ਹੈ ਜਿਹਨੂੰ ਜੋੜਾ ਲਾਇਆ ਹਾਂਜੀ ਹਾਂਜੀ ਇਹ ਖਾਸ ਕੋਈ ਹੈ ਇਹ ਸਾਫ਼ ਹੋ ਜਾਣਾ ਨਾ ਉਹਦਾ ਦੇਖੋ ਹੈ ਹੀ ਨਹੀਂ ਰਿੰਗ ਥੋੜ੍ਹਾ ਜਿਹਾ ਤੇ ਨਮਕ ਮਿਰਚ ਹੋਣੀ ਚਾਹੀਦੀ ਨਾ ਗੇਮ 'ਚ ਲਓ ਜੀ ਇਸ ਤੋਂ ਅੱਛਾ ਕੁੰਦਾ ਪਿਆਰੇ ਹੋ ਘੱਟ ਹੀ ਮਿਲੇਗਾ ਬਿੱਲੂ ਦੁਬਾਨੀ ਸਾਹਿਬ ਦਾ ਫੋਨ ਸੀ ਵਿੱਚ ਲਓ ਜੀ ਦੋਸਤੋ ਸਕਰੀਨਸ਼ਾਟ ਲਓ ਅੱਜ ਦੀ ਸਾਰੇ ਲਾਈਵ ਇੰਟਰਵਿਊ ਤੇ ਜਿਹੜੇ ਇਹਦੇ ਪਹਿਲੇ ਤਿੰਨ ਪਰ ਨੇ ਨਾ ਪਹਿਲੇ ਚਾਰ ਪਰ ਨੇ ਜਿੱਥੋਂ ਸਟਾਰਟ ਹੋ ਰਹੇ ਨੇ ਇਹ ਸਿਰਫ ਉਹਨਾਂ ਬਰੀਡਾਂ ਨੂੰ ਮਿਲਦੇ ਐਵੇਂ ਨਹੀਂ ਦੇ ਕਿੰਨੇ ਵਜੇ ਤੱਕ ਬਹਿਰੇ ਰਾਣਾ ਸਾਹਿਬ ਹੈ ਇਹ ਮੇਰੇ ਕੋਲ ਐਸੇ ਟੈਡੀ ਬਣੇ ਆ ਰਾਣਾ ਹੁੰਦੀਆਂ ਕਿ ਬਰੀਡਰ ਵੀ ਔਰ ਮੈਂ ਕਹਿੰਦਾ ਦੇਖਣ ਵਾਲੇ ਵੀ
ਇਹ ਅੰਦਰ ਦੇ ਜਿਸ ਕਬੂਤਰ ਤੇ ਜਿਸ ਸਮਾਧੀ ਦੇ ਅੰਦਰ ਦੀ ਇਹ ਪਰਾਂ ਦੀ ਸ਼ੇਪ ਹੋਏਗੀ ਨਾ ਜੀ, ਤਿੰਨ ਨਸਲਾਂ ਆਪ ਵੀ ਉੱਡਣਗੇ ਤੇ ਬੱਚਾ ਵੀ ਉਡਾਉਣਗੇ। ਇਹ ਦੇਖ ਲਓ ਇਸ ਕਬੂਤਰੀ ਨੂੰ ਕੁੰਦਾ ਕਿੱਡਾ ਵੱਡਾ ਲੱਗਾ, ਇਹਦੇ ਸਕਰੀਨ ਇਹਦਾ ਵੀ ਦੱਸ ਦਵਾਂ, ਇਹਦਾ ਵੀ ਦੱਸ ਦਿਓ, ਇਹ ਆਪ ਵੀ ਉੱਡੀ। ਇਹ ਕਬੂਤਰੀ ਜ਼ੈਨ ਜੀ, ਇਹ ਜਿਹੜੀ ਕਬੂਤਰੀ ਹੈ ਮੇਰੀ 15 ਨੰਬਰ ਕਬੂਤਰੀ ਹੈ। ਇਹ ਮੇਰੇ ਕੋਲ 8-8 ਵਜੇ ਤੱਕ ਜੇੜ 'ਚ ਬੈਠੀ, ਟੈਂਪਰੇਚਰ 'ਚ ਓਵਰ ਟਾਈਮ ਵੀ ਚਲੇ ਜਾਂਦੀ ਸੀ ਕਬੂਤਰੀ। ਸਹੀ ਗਈ ਅੰਦਰਲੇ ਪਰਾਂ ਦੀ। ਅੱਛਾ, ਹੋਇਆ ਕੀ ਇਹਦੇ ਨਾਲ, ਪਰ ਇਹ ਕਲੋਨੀ ਜੇ ਬਿਲਡਿੰਗ ਬਣੀ ਯੈਲੋ ਕਲਰ ਦੀ, ਇਹ ਮੇਰੇ ਕੋਲ ਥੋੜ੍ਹੀ ਜਿਹੀ ਵਿਗੜ ਗਈ ਇੱਕ ਦਿਨ। ਇਹਨੇ ਕੀਤਾ ਇਹ ਇਸ ਕਬੂਤਰੀ ਨੇ ਇੰਜ ਕਰਕੇ ਉੱਠੀ ਪੱਲੇ 'ਚ, ਸਿੱਧੀ ਜਾ ਕੇ ਉਹਦੇ ਉੱਤੇ ਚੜ ਗਈ। ਲਾਸਟ ਫੜਕਾਂ ਸੀ ਜੇਠ ਦੀਆਂ, ਮੁੜ ਕੇ ਇਹਨੇ ਉਹ ਟਾਈਮ ਹੀ ਫੜ ਲਿਆ ਕਿ ਉੱਥੇ ਜਾ ਕੇ ਬਹਿਣਾ, ਅੱਧਾ ਘੰਟਾ ਬੈਠੀ ਰਹਿਣਾ, ਬੈਠ ਕੇ ਉੱਠਣਾ। ਖੁਦਾ ਦੀ ਕਸਮ, ਰਾਤ 8 ਵਜੇ, 7:30-8:30-7:30-8 ਫਿਰ ਮੈਂ ਕਬੂਤਰੀ ਲਿਆ ਕੇ ਤੇ ਮਤਲਬ ਆਪਣੇ ਤੈੜੀਆਂ 'ਚ ਹੁਣੇ ਪਾਈਏ। ਬਹੁਤ ਬੜਾ ਜੋੜਾ ਬਣਿਆ, ਬਹੁਤ ਮਜ਼ੇਦਾਰ ਜੋੜਾ। ਬਾਏ ਬਾਏ ਕਰੀਏ ਜੀ। ਹਾਂਜੀ, ਲਓ ਜੀ, ਦੋਸਤਾਂ ਨੂੰ ਸ਼ੁਕਰੀਆ ਅਦਾ ਕਰ ਦਿਓ, ਔਰ ਇੱਕ ਦਫ਼ਾ ਇਖਤਤਾਮੀ ਅਲਫਾਜ਼ ਦਾ ਚੁਣਾਵ। ਇਖਤਤਾਮੀ ਅਲਫਾਜ਼ ਇਹ ਆ, ਦੋ ਤਿੰਨ ਗੱਲਾਂ ਜ਼ਰੂਰ ਕਰਨੀਆਂ ਚਾਹਾਂਗਾ ਆਪਣੇ ਇਰਦ ਗਿਰਦ ਦੋਸਤਾਂ ਨੂੰ, ਗਰੀਬਾਂ ਨੂੰ ਬਿਲਕੁਲ ਨਾ ਭੁੱਲਣਾ। ਬੜੇ ਮੁਸ਼ਕਿਲ ਹਾਲਾਤ ਆਉਣ ਵਾਲੇ ਆ, ਅੱਲਾ ਕਰੇ ਨਾ ਆਉਣ, ਅੱਲਾ ਕਰੇ ਨਾ ਆਉਣ, ਅੱਲਾ ਕਰੇ ਨਾ ਆਉਣ। ਆਮੀਨ। ਅਤੇ ਇਹਨਾਂ ਲੋਕਾਂ ਦਾ ਖਿਆਲ ਕਰਨਾ ਜਿਹੜੇ ਸਾਹਿਬ ਸ਼ਹੀਦ ਆ, ਇਹਦਾ ਬਹੁਤ ਅਜਰ ਮਿਲੇਗਾ ਸਭ ਨੂੰ। ਦੂਸਰਾ ਇਹ, ਜਿਤਨੇ ਦੁਨੀਆਂ ਦੇ ਮੇਰੇ ਦੋਸਤ ਅਹਿਬਾਬ, ਅਸੀਂ ਸਾਰੇ ਮੁਸਲਮਾਨ, ਸਾਰੇ ਗੈਰ ਮੁਸਲਮਾਨ ਲਈ ਵੀ ਦੁਆ ਕਰੋ, ਅੱਲਾਹ ਪਾਕ ਇਹਨਾਂ ਦੀ, ਇਹਨਾਂ 'ਤੇ ਆਸਾਨੀ ਪੈਦਾ ਕਰੇ ਔਰ ਇਹਨਾਂ ਦੀ ਪਕੜ ਢਿੱਲੀ ਕਰੇ ਜਿਹੜਾ ਅਜ਼ਾਬ ਹੈ। ਅਤੇ ਤੀਸਰੀ ਗੱਲ ਇਹ ਕਹਿਣੀ ਚਾਹਾਂਗਾ ਕਿ ਮੁਨਾਫਕ ਨਾਲੋਂ ਬਦਤਮੀਜ਼ ਕਦਰੇ ਬਿਹਤਰ ਹੀ ਹੁੰਦਾ। ਇਹਦੇ ਨਾਲ ਹੀ ਅਸਲਾਮੁ ਅਲੈਕਮ, ਖੁਦਾ ਹਾਫਿਜ਼। ਫਿਰ ਇਨਸ਼ਾ ਅੱਲਾਹ ਤਾਲਾ ਲਾਈਵ ਮੁਲਾਕਾਤ ਤੁਹਾਡੇ ਨਾਲ ਹੋਏਗੀ, ਅੱਛੀਆਂ ਅੱਛੀਆਂ ਗੱਲਾਂ ਹੋਣਗੀਆਂ ਇਨਸ਼ਾਅੱਲਾ। ਲਓ ਜੀ ਦੋਸਤੋ, ਇਹ ਸੀ ਜਨਾਬ ਸਾਦ ਰਾਣਾ ਮੁੰਨਾ ਸਾਹਿਬ, ਬੜੀ ਖੂਬਸੂਰਤ ਗੱਲਾਂ ਕੀਤੀਆਂ। ਅਜ਼ਾਨ ਹੋ ਰਹੀ ਹੈ ਅਤੇ ਜ਼ਿਆਦਾ ਦੇਰ ਮੈਂ ਵੀ ਹਾਇਲ ਨਹੀਂ ਰਵਾਂਗਾ, ਔਰ ਮੇਰੀ ਵੀ ਇਹੀ ਦੁਆ ਹੈ ਅੱਲਾਹ ਤਾਲਾ ਦੀ ਜ਼ਾਤ ਹੈ ਕਿ ਆਪਣੇ, ਬੇਸ਼ੱਕ ਅਸੀਂ ਗੁਨਾਹਗਾਰ ਹਾਂ, ਲੇਕਿਨ ਅੱਲਾਹ ਤਾਲਾ ਦੀ ਜ਼ਾਤ, ਮੈਂ ਅੱਲਾਹ ਪਾਕ ਨੂੰ ਕਹਾਂਗਾ, ਯਾ ਅੱਲਾਹ ਅਸੀਂ ਤਾਂ ਗੁਨਾਹਗਾਰ ਹਾਂ, ਪਰ ਤੂੰ ਤਾਂ ਗਫੂਰ ਰਹੀਮ ਹੈ, ਰਹਿਮ ਕਰਨ ਵਾਲਾ ਹੈ, ਔਰ ਕੁੱਲੀ ਸ਼ਾਇਨ ਕਦੀਰ, ਹਰ ਸ਼ਾਇਦ ਕਾਦਰ, ਔਰ ਬੇਸ਼ੱਕ ਅੱਲਾਹ ਤਾਲਾ ਦੀ ਜ਼ਾਤ ਬਖਸ਼ਣ ਵਾਲੀ। ਔਰ ਬੜਾ ਦੋਸਤਾਂ ਨੇ ਖੂਬਸੂਰਤ ਜੁਮਲੇ ਦਾ ਅਲਫਾਜ਼ ਵੀ ਕੀਤਾ ਸੀ, ਮੈਂ ਫੇਸਬੁੱਕ 'ਤੇ ਪੜ੍ਹਿਆ ਕਿ ਹਰ ਸ਼ੈ ਬੰਦ ਹੋ ਗਈ, ਲੇਕਿਨ ਬਖਸ਼ਿਸ਼ ਦਾ ਦਰਵਾਜ਼ਾ ਔਰ ਮਾਫ਼ੀ ਦਾ ਦਰਵਾਜ਼ਾ ਹਾਲੇ ਵੀ ਖੁੱਲ੍ਹਾ ਹੋਇਆ। ਅਤੇ ਮੇਰੀ ਦੁਆ ਹੈ ਅੱਲਾਹ ਤਾਲਾ ਦੀ ਜ਼ਾਤ ਅੱਗੇ ਕਿ ਜਿਤਨੇ ਵੀ, ਜਿਸ ਵੀ ਗੱਲ ਦਾ ਅਜ਼ਾਬ ਮੁਸਲਮਾਨਾਂ 'ਤੇ ਔਰ ਪੂਰੀ ਦੁਨੀਆ ਦੇ ਉੱਪਰ ਆਇਆ, ਯਾ ਅੱਲਾਹ ਪਾਕ ਆਪਣੀ ਰਹੀਮੀ ਕਰੀਮੀ ਦੇ ਸਦਕੇ ਉਹਨੂੰ ਮਾਫ਼ ਕਰ ਦੇ। ਔਰ ਜ਼ਰੂਰ ਕਹੋ, ਗਰੀਬਾਂ ਦਾ ਖਿਆਲ। ਮੇਰੀ ਆਖਰੀ ਅਤੇ ਇੱਕ ਸਭ ਤੋਂ ਅਹਿਮ ਜਿਹੜਾ ਪੈਗਾਮ ਉਹ ਇਹੀ ਹੈ ਕਿ ਮਾੜੇ ਬੰਦਿਆਂ ਦਾ ਖਿਆਲ ਰੱਖੋ ਔਰ ਦਿਖਾਵੇ ਨਾ ਕਰੋ, ਪਲੀਜ਼ ਹੈ, ਮਿਹਰਬਾਨੀ ਕਰੋ। ਕੁਛ ਲੋਕ ਸਫੈਦ ਪੋਸ਼ ਹੁੰਦੇ ਨੇ, ਉਹਨਾਂ ਨੂੰ ਦਿਖਾਵਾ ਜਿਹੜਾ ਉਹਨਾਂ ਦੀ ਮੌਤ ਬਣ ਜਾਂਦਾ। ਇੱਕ ਹੱਥ ਨਾ ਦਿਓ ਅਤੇ ਦੂਜੇ ਨੂੰ ਪਤਾ ਨਾ ਲੱਗੇ। ਔਰ ਸਭ ਤੋਂ ਪਹਿਲੇ ਜਿਹੜੀ ਫਸਟ ਪ੍ਰਾਇਓਰਿਟੀ ਹੈ ਆਪਣੇ ਰਿਸ਼ਤੇਦਾਰ, ਆਪਣੇ ਅਜ਼ੀਜ਼ ਓਕਾਰਬ, ਭਾਵੇਂ ਲੜੇ ਵੀ ਨੇ, 100 ਤੁਹਾਡੀਆਂ ਅੰਦਰ ਖਾਤੇ 'ਚ ਰੰਜਿਸ਼ਾਂ ਵੀ ਨੇ, ਤੁਸੀਂ ਮਿਹਰਬਾਨੀ ਕਰੋ, ਅੱਲਾਹ ਤਾਲਾ ਨੇ ਅਗਰ ਤੁਹਾਨੂੰ ਤਾਕਤ ਦਿੱਤੀ ਤਾਂ ਸਭ ਤੋਂ ਪਹਿਲੇ ਆਪਣੇ ਰਿਸ਼ਤੇਦਾਰ, ਉਸ ਤੋਂ ਬਾਅਦ ਤੁਹਾਡੇ ਜਿਹੜੇ ਹਮਸਾਏ, ਉਸ ਤੋਂ ਬਾਅਦ ਤੁਹਾਡਾ ਮੱਲਾ, ਉਸ ਤੋਂ ਬਾਅਦ ਸਾਰਾ ਮਾਮਲਾ ਜਿਹੜਾ ਤੁਸੀਂ ਟਰਨ ਬਾਈ ਟਰਨ ਇਹਨੂੰ ਹੈਂਡਲ ਕਰੋ। ਔਰ ਇਨਸ਼ਾਅੱਲਾ ਉਮੀਦ ਹੈ ਮੁਸੀਬਤ ਆਈ ਹੈ, ਔਰ ਮੈਂ ਸਮਝਦਾ ਕਿ ਅੱਲਾਹ ਤਾਲਾ ਦੀ ਜ਼ਾਤ ਨੇ ਮੁਸਲਮਾਨਾਂ ਦੇ ਉੱਤੇ ਇਹ ਅੱਜ ਤੀਕਰ ਜਦੋਂ ਦੀ ਦੁਨੀਆ ਬਣੀ ਹੈ, ਮਤਲਬ ਹੈ ਸਾਡੇ ਨਬੀ ਦੀ ਖਾਸ ਦੁਆ ਹੈ ਉਮਤ ਦੇ ਹਵਾਲੇ ਨਾਲ, ਉਮਤ ਵਾਸਤੇ, ਅਤੇ ਇਸ ਕਰਕੇ ਸਾਡੇ ਉੱਤੇ ਅਜ਼ਾਬ ਨਹੀਂ ਆ ਰਿਹਾ। ਨਹੀਂ ਤਾਂ ਜਿੰਨੀਆਂ ਵੀ ਪਿਛਲੀਆਂ ਕੌਮਾਂ ਗਈਆਂ ਨੇ ਸਾਰੀਆਂ ਦੇ ਉੱਤੇ ਜਿਨ੍ਹਾਂ ਵਜ੍ਹਾ ਤੋਂ ਅਜ਼ਾਬ ਆਏ ਨੇ, ਉਹ ਸਾਰੇ ਗਲਤ ਕੰਮ ਜਿਹੜੇ ਸਾਡੀ ਉਮਤ 'ਚ ਮੌਜੂਦ ਹੈ। ਲੇਕਿਨ ਅੱਲਾਹ ਪਾਕ ਨੇ ਆਪਣੇ ਨਬੀ ਦੀ ਸ਼ਾਨ ਉੱਚੀ ਕਰਨ ਲਈ, ਉਹਨਾਂ ਦੀ ਇੱਜ਼ਤ ਵਾਸਤੇ, ਉਹਨਾਂ ਨਾਲ ਮੁਹੱਬਤ ਦੀ ਖਾਤਰ ਸਾਨੂੰ ਸਾਡੀਆਂ ਰੱਸੀਆਂ ਜਿਹੜੀਆਂ ਉਹ ਦਰਾਜ਼ ਕੀਤੀਆਂ ਰੱਖੀਆਂ। ਮੈਂ ਦੁਆ ਕਰਾਂਗਾ ਔਰ ਮੈਂ ਸਾਰੇ ਦੋਸਤਾਂ ਨੂੰ ਦਰਖਾਸਤ ਕਰਾਂਗਾ, ਆਪਣੇ ਇਰਦ ਗਿਰਦ ਦੇ ਦੋਸਤਾਂ ਦਾ ਖਿਆਲ ਰੱਖੋ, ਮਾੜਿਆਂ ਨਾਲ ਪਿਆਰ ਕਰੋ। ਇਹ ਵਕਤ ਹੈ ਦੋਸਤਾਂ ਨੂੰ ਪਿਆਰ ਦੇਣ ਦਾ, ਇੱਜ਼ਤ ਦੇਣ ਦਾ ਔਰ ਖਿਆਲ ਰੱਖਣ ਦਾ। ਬਹੁਤ ਬਹੁਤ ਸ਼ੁਕਰੀਆ, ਆਪਣਾ ਖਿਆਲ ਰੱਖਿਓ। ਬੜਾ ਲੰਬਾ ਟਾਈਮ ਸਾਰੇ ਦੋਸਤਾਂ ਨੇ ਮੈਨੂੰ ਦਿੱਤਾ ਔਰ 900 ਤੀਕਰ ਵਾਚਿੰਗ ਵਿਊ ਸਾਡੇ ਗਏ, ਔਰ ਬੜਾ ਲੰਬਾ ਤਫਸੀਲੀ ਇੰਟਰਵਿਊ ਹੋਇਆ। ਅਗਰ ਕੋਈ ਗਲਤੀ ਕੁਤਾਹੀ ਕੋਈ ਚੀਜ਼ ਐਸੀ ਲੱਗੇ ਅਤੇ ਉਹਦੀ ਮਾਜ਼ਰਤ, ਔਰ ਮੈਂ ਇਨਸ਼ਾਅੱਲਾ ਤਾਲਾ ਸਾਰੇ ਦੋਸਤਾਂ ਦਾ ਮਸ਼ਕੂਰ ਹਾਂ। ਅਤੇ ਅਜ਼ਾਨ ਵੀ ਹੁੰਦੀ ਰਹੀ ਉਹਦੀ ਲਾਈਵ ਦੇ ਵਿੱਚ, ਫਿਰ ਮੈਂ ਖਤਮ ਕਰਨਾ, ਅਤੇ ਇਸ ਕਰਕੇ ਜ਼ਰਾ ਉਹਦੀ ਵੀ ਅੱਲਾਹ ਤਾਲਾ ਮਾਫ਼ ਕਰੇ, ਉਹਦੀ ਵੀ ਇਹਤਰਾਮ 'ਚ ਖਮੋਸ਼ ਨਹੀਂ ਰਿਹਾ ਗਿਆ। ਅਤੇ ਇਨਸ਼ਾਅੱਲਾ ਤਾਲਾ ਉਮੀਦ ਹੈ ਸਾਰੇ ਦੋਸਤਾਂ ਨੂੰ
ਦੁਬਾਰਾ ਫੇਰ ਲਾਈਵ ਹੋਵਾਂਗੇ। ਰਾਣਾ ਸਾਹਿਬ ਦੇ ਨਾਲ ਇੱਕ ਖਲਾ ਜਿਹਾ ਬਣਿਆ ਹੋਇਆ ਸੀ, ਇੱਕ ਰਾਬਤਾ ਟੁੱਟਿਆ ਹੋਇਆ ਸੀ ਕਰੋਨਾ ਦੇ ਖੌਫ ਦੀ ਵਜ੍ਹਾ ਤੋਂ, ਥੋੜ੍ਹਾ ਜਿਹਾ ਕੱਟਿਆ ਅਤੇ ਅੱਜ ਨਿਕਲੇ ਹਾਂ ਬਾਹਰ ਕਿ ਜਾਈਏ ਔਰ ਜਾ ਕੇ ਬੈਠੀਏ, ਕੁਛ ਥੋੜ੍ਹਾ ਜਿਹਾ ਮਾਇੰਡ ਫਰੈਸ਼ ਹੋਵੇ। ਘਰ 'ਚ ਰਹਿ ਰਹਿ ਕੇ ਤੰਗ ਹੋ ਗਏ ਸੀ। ਉਮੀਦ ਹੈ ਇਨਸ਼ਾ ਅੱਲਾਹ ਤਾਲਾ ਤੁਹਾਨੂੰ ਇਸੇ ਤਰ੍ਹਾਂ ਹੀ ਬਿਹਤਰੀਨ ਦੁਆ ਕਰਨਾ ਸਾਡੇ ਵਾਸਤੇ, ਸਿਹਤ ਤੰਦਰੁਸਤੀ ਵਾਸਤੇ ਔਰ ਖੁਸ਼ਹਾਲੀ ਵਾਸਤੇ ਕਿ ਇੰਝ ਹੀ ਰਹੇ, ਅਤੇ ਇਨਸ਼ਾ ਅੱਲਾਹ ਤੁਹਾਨੂੰ ਸਾਰੇ ਦੋਸਤਾਂ ਨੂੰ ਨਾਲ ਲੈ ਕੇ ਚੱਲਦੇ ਰਹਾਂਗੇ। ਔਰ ਦੂਸਰੀ ਤਰਫ ਐਸ ਐਨ ਪੁਰੀ ਸਾਹਿਬ ਨੇ ਸਾਡੇ ਦੋਸਤ, ਉਹਨਾਂ ਨਾਲ ਵੀ ਕੁਛ ਸਾਡੇ ਜ਼ਾਤੀ ਕੋਈ ਮਾਮਲਾ ਸੀ, ਕੁਛ ਬਿਹਤਰ ਹੋ ਗਏ ਨੇ, ਕੁਛ ਇਨਸ਼ਾਅੱਲਾ ਹੋਰ ਬਿਹਤਰ ਹੋ ਜਾਣਗੇ। ਅੱਛੇ ਪਲੇਅਰ ਨੇ ਉਹ ਵੀ, ਰਾਣਾ ਸਾਹਿਬ ਵੀ ਅੱਛੇ ਪਲੇਅਰ ਨੇ, ਦੋਨਾਂ ਦੇ ਅੰਦਰ ਬੜਾ ਜ਼ਬਰਦਸਤ ਕਾਂਟੇਦਾਰ ਮੁਕਾਬਲਾ ਵੀ ਹੁੰਦਾ। ਇਹ ਸ਼ੌਕ ਦੇ ਵਿੱਚ ਤੁਹਾਨੂੰ ਜਿਹੜਾ ਮੁਕਾਬਲਾ ਜਾਤ ਦੀ ਤਫਸੀਲ ਇਨਸ਼ਾਅੱਲਾ ਉਹ ਵੀ ਮਿਲਦੀ ਰਹੇਗੀ, ਅਤੇ ਦੋਨੋਂ ਅੱਛੇ ਖਿਲਾੜੀ ਨੇ, ਦੋਨੋਂ ਚੈਂਪੀਅਨ ਖਿਲਾੜੀ ਨੇ, ਦੋਨਾਂ ਦਾ ਸ਼ੌਕ ਵੀ ਤੁਹਾਨੂੰ ਇਨਸ਼ਾਅੱਲਾ ਤਾਲਾ ਲੰਮਾ ਬਲੰਮਾ ਟਰਨ ਬਾਈ ਟਰਨ ਕਰਾਉਂਦੇ ਰਹਾਂਗੇ। ਔਰ ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਨੇ ਬੜਾ ਟਾਈਮ ਦਿੱਤਾ, ਖਸੂਸਨ ਅਦਨਾਨ ਬਾਈ ਯਾਰਾਂ ਨਾਲ ਬਾਰਾਂ, ਉਹਨਾਂ ਨੇ ਬੜੀ ਮੁਹੱਬਤ ਕੀਤੀ ਔਰ ਲਾਈਕ ਔਰ ਦਿਲ ਉਹਨਾਂ ਦੇ ਹਟੇ ਹੀ ਨਹੀਂ ਜਿੰਨੀ ਦੇਰ ਤੱਕ ਮੇਰਾ ਲਾਈਵ ਚੱਲਦਾ ਰਿਹਾ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ। ਇਸ ਉਮੀਦ ਦੇ ਨਾਲ ਦੁਬਾਰਾ ਲਾਈਵ ਹੋਵਾਂਗੇ ਇਨਸ਼ਾਅੱਲਾ ਕਿ ਤੁਹਾਡੇ ਸਾਰਿਆਂ ਦੀ, ਦੋ ਦੋਸਤਾਂ ਦੀ ਮੁਹੱਬਤ, ਤੁਹਾਡਾ ਪਿਆਰ ਸਾਡੇ ਨਾਲ ਰਹੇਗਾ। ਔਰ ਫਿਰ ਆਖਰ ਅਤੇ ਲਾਸਟ ਇੱਕ ਦਫ਼ਾ ਫਿਰ ਕਿ ਖੁਦਾਰਾ ਮਾੜੇ ਬੰਦਿਆਂ ਦਾ ਖਿਆਲ ਕਰੋ, ਆਪਣੇ ਕਰੀਬੀ ਬੰਦਿਆਂ ਦਾ ਖਿਆਲ ਕਰੋ। ਔਰ ਤੁਹਾਨੂੰ ਪਤਾ ਸਾਡਾ ਮੁਲਕ ਹੈ, ਕੋਈ ਚੀਜ਼ ਵੈਸੇ ਸ਼ਾਰਟ ਹੋ ਜਾਵੇ ਉਹਦਾ ਬੁਹਰਾਨ ਆ ਜਾਂਦਾ, ਅਤੇ ਮਿਹਰਬਾਨੀ ਕਰੋ ਅਗਰ ਅੱਲਾਹ ਤਾਲਾ ਨੇ ਤੁਹਾਨੂੰ ਸਾਥ ਦਿੱਤੀ ਅਤੇ ਸਾਰੇ ਮਾੜਿਆਂ ਨੂੰ ਨਾਲ ਲੈ ਕੇ ਚੱਲੋ। ਔਰ ਬੜੀ ਮਿਹਰਬਾਨੀ ਔਰ ਇਹ ਖਾਸ ਇੰਟਰਵਿਊ ਉਹਨਾਂ ਦੋਸਤਾਂ ਵਾਸਤੇ ਸੀ ਜਿਹੜੇ ਦਿਆਰੇ ਗੈਰ 'ਚ ਨੇ, ਜਿਹੜੇ ਦੂਸਰੇ ਮੁਲਕਾਂ ਦੇ ਵਿੱਚ ਕਮਰਿਆਂ ਦੀ ਹੱਦ ਘਰ 8-8 6-6 4-4 ਜਾਣੇ ਅੰਦਰ ਕਮਰੇ 'ਚ ਬੰਦ ਹੋ ਕੇ ਬੈਠੇ ਨੇ, ਔਰ ਉਹਨਾਂ ਕੋਈ ਰਿਫਰੈਸ਼ਮੈਂਟ ਨਹੀਂ, ਉਹਨਾਂ ਕੋਈ ਸੁਣਨ ਲਈ ਕਰਨ ਲਈ ਕੋਈ ਕੰਮ ਨਹੀਂ, ਅਤੇ ਇਹ ਸਾਰਾ ਜਿਹੜਾ ਗੱਪਸ਼ਪ ਹੋਈ, ਰਾਣਾ ਸਾਹਿਬ ਕੋਲ ਟਾਈਮ ਲਿਆ, ਇਸੇ ਵਜ੍ਹਾ ਤੋਂ ਲਿਆ ਕੇ ਮੈਂ ਸਾਰੇ ਦੋਸਤਾਂ ਦਾ ਉਹ ਟਾਈਮ ਜਿਹੜਾ ਉਹ ਗੁੱਡ ਟਾਈਮ ਬਣ ਜਾਏ ਔਰ ਅੱਛਾ ਵਕਤ ਗੁਜ਼ਰ ਜਾਏ। ਬੜੀ ਮਿਹਰਬਾਨੀ। ਔਰ ਲਾਸਟ 'ਤੇ ਮੈਂ ਫਿਰ ਇੱਕ ਪੈਗਾਮ ਦੇਣਾ ਚਾਹਾਂਗਾ, ਜਿਹੜੇ ਦੋਸਤ ਫੇਸਬੁੱਕ 'ਤੇ ਜਾਂ ਮੇਰੀ ID ਦੇ ਉੱਪਰ ਜਾਂ ਕਿਸੇ ਵੀ ਜਗ੍ਹਾ 'ਤੇ, ਕਿਸੇ ਵੀ ਦੋਸਤ ਲਈ, ਇਹ ਨਹੀਂ ਕਿ ਮੇਰੇ ਲਈ, ਰਾਣਾ ਸਾਹਿਬ ਲਈ, ਜ਼ੈਦ ਲਈ, ਬੱਕਰ ਲਈ, ਕਿਸੇ ਵੀ ਦੋਸਤ ਲਈ, ਕਿਸੇ ਵੀ ਵਕਤ ਕਿਸੇ ਨੇ ਕੋਈ ਲੂਜ਼ ਕਮੈਂਟ ਕੀਤਾ, ਕਿਸੇ ਨੇ ਕਿਸੇ ਨੂੰ ਕੋਈ ਸੂਈ ਚਬੋਈ, ਅਸੀਂ ਉਸ ਬੰਦੇ ਨੂੰ ਆਪਣੇ ਨਾਲ ਫੇਸਬੁੱਕ 'ਤੇ ਐਡ ਨਹੀਂ ਰੱਖਣਾ, ਅਸੀਂ ਉਹਨੂੰ ਬਲੌਗ ਵੀ ਕਰਨਾ, ਅਨਫਰੈਂਡ ਵੀ ਕਰਨਾ ਔਰ ਉਹਨੂੰ ਬਿਲਕੁਲ ਉਹਦਾ ਆਪਣੇ ਨਾਲ ਨਹੀਂ ਰੱਖਣਾ। ਕਿਸੇ ਨੂੰ ਕੋਈ ਅੱਛਾ ਸਮਝਦੇ ਹੋ ਤਾਂ ਉਹਦੇ ਵਾਸਤੇ ਕੋਈ ਅੱਛੇ ਅਲਫਾਜ਼ਾਂ ਦਾ ਚੁਣਾਵ ਕਰ ਲੈਣਾ, ਅਗਰ ਬੁਰਾ ਸਮਝਦੇ ਹੋ ਤਾਂ ਉਹਨੂੰ ਆਪਣੇ ਦਿਲ ਦੇ ਵਿੱਚ ਕਹਿ ਲਓ, ਜ਼ਰੂਰ ਦੁਨੀਆ ਦੇ ਸਾਹਮਣੇ ਕਿਸੇ ਨੂੰ ਰਸਵਾ ਕਰਨਾ, ਇਗਨੋਰ ਕਰ, ਉਹਦੇ ਬੁਰੇ ਹੋਣ ਦਾ ਚਰਚਾ ਕਰੋ, 10 ਬੰਦੇ ਤੁਹਾਨੂੰ ਵੀ ਬੁਰਾ ਕਹਿਣ, ਇਹ ਮੇਰੀ ਸਾਰੇ ਅੱਗੇ ਰਿਕੁਐਸਟ ਹੈ। ਅਤੇ ਇਨਸ਼ਾਅੱਲਾ ਤਾਲਾ ਉਮੀਦ ਆ ਕਿ ਸਾਰੇ ਦੋਸਤ ਸਾਡੇ ਪਿਆਰ 'ਚ, ਸਾਡੀ ਸਪੋਰਟ 'ਚ, ਸਾਡੀ ਮੁਹੱਬਤ 'ਚ ਔਰ ਕਬੂਤਰਬਾਜ਼ੀ ਦੇ ਫਰੋਗ ਦੇ ਵਿੱਚ ਸਾਡੇ ਨਾਲ ਖੜੇ ਰਹਿਣਗੇ। ਮੈਂ ਸਾਰਿਆਂ ਦਾ ਬਹੁਤ ਮਸ਼ਹੂਰ ਹਾਂ, ਅੱਲਾਹ ਤਾਲਾ ਦੀ ਜ਼ਾਤ ਆਪਣੇ ਹਬੀਬ ਦੇ ਸਦਕੇ ਸਭ 'ਤੇ ਕਰਮ ਕਰੇ ਔਰ ਹਰ ਸ਼ਖਸ ਦੀਆਂ ਜੋ ਵੀ ਮੁਸ਼ਕਲਾਂ ਨੇ, ਜੋ ਵੀ ਪਰੇਸ਼ਾਨੀਆਂ ਨੇ, ਜੋ ਵੀ ਬਿਮਾਰੀਆਂ ਨੇ, ਜੋ ਵੀ ਮਾਮਲਾ ਜਿਹਦੀ ਵਜ੍ਹਾ ਤੋਂ ਉਹ ਟੈਨਸ਼ਨ ਦਾ ਸ਼ਿਕਾਰ, ਅੱਲਾਹ ਤਾਲਾ ਦੀ ਜ਼ਾਤ ਪੰਚਤਨ ਪਾਕ ਦੇ ਸਦਕੇ, ਸ਼ਹੀਦ ਕਰਬਲਾ ਦੇ ਸਦਕੇ ਸਾਰਿਆਂ ਦੀਆਂ ਮੁਸ਼ਕਲਾਂ ਆਸਾਨ ਕਰੇ। ਬਹੁਤ ਸ਼ੁਕਰੀਆ, ਆਪਣਾ ਖਿਆਲ ਰੱਖਿਓ, ਅੱਲਾਹ।